और लगातार 27 साल तो आ रहे हैं। तो अज थोड़ा जा गुरद्वारा प्रबंधक कमेटी ने सानू लग्या एक साजिश करके साड़ी अंदर दरबार साहब रकाबगंज साहब के विच कुछ बेइज्जती करन की कोशिश की है। इन्हों मैं समझाना चाहना आप जी के माध्यम राही बेइज्जती प्रोफेसर मिंदरपाल सिंह की कश्मीरी जी की या सिमरजीत सिंह मान की नहीं होएगी, मां बेइज्जती उन्हां लोगों की होएगी जिहड़े सिख कौम का इतिहास उलटाना चाहते हैं। हुण यह चंगा नहीं लगता कि असी अरदास भी आप करिए, असी तंग होकर की कि साड़ी अरदास इतों के भाई भाई जी करते नहीं सी कमेटी के हुक्म। भाई साहब तैयार सी वह बहाने कर रहे थे बीबिया चुप कर दिया, हुण भाई साहब तो पक्के इंपलाई ने, ओही बीबिया कह सकते सी बीबी जी 2 मिनट अष्टपदी पूरी कर लो तो तुम रुक जाओ अगले इतने कड़ा खंड पाठ रखा सी। असी फिर भी कोशिश करांगे कि सारी दुनिया की संगत जिहड़ी है वह दिल्ली कमेटी नूं इस गल ते खिचे। हुण सिरसा साहब नूं जां तां 31 तरीक भुल गई, यह भी माड़ी गल है, तो जो अज भी आ जाते तो यह ना हुंदा तो असी तां जे पिछले साल धन्नवाद करके गए हाँ इस साल भी धन्नवाद करके जाएंगे। कौम नूं यह सोचना पेगा, सरकारां तां एक फैसला कर चुकिया ने, वह भारतीय हकूमत दे नाल चलदे ने लोक, कांग्रेस बीजेपी आप ते कॉमरेड इंडिया दे, इह सारे इंडियन स्टेट दे नाल चलदे ने, इंडियन स्टेट चंगा करे माड़ा करे यह सिर झुका दिंदे ने। यह बहुत बार देखिया, यह 84 च भी देखिया, यह दरबार साहब के हमले च भी देखिया कि यह सारिया धिर उस वक्त जां तां उह कांग्रेस दे नाल चलिया जां चुप कर गईयां। तुसीं देख रहे हो अकाल चैनल, साढ़े नाल जो कि प्रोफेसर साहब मौजूद ने उन्हां दे नाल असीं जुड़दे हैगे और आज दिल्ली ते आए हैं लगातार, तुसीं पटियाले तो या अकाल चैनल दे स्टूडियो तो उन्हां नूं सुणदे हो। प्रोफेसर साहब गुरफती सांझ करदे हां, वाहिगुरू जी का खालसा वाहिगुरू जी फतेह। गुरप्रीत सिंह जी, हाँ जी हाँ जी, की कहना चाहोगे 37वें अरदास समागम ते पहुंचे हो तुसीं अज दिल्ली च, और जिथे देखिया सीगा कि एक प्रोफेसर साहब दा अज अलग अंदाज नज़र आया सीगा, जिथे सारे गर्म जोशी नाल जिथे गल कर रहे से प्रोफेसर साहब ने सहजता दे नाल गल समझाउण दी कोशिश कीती, की कहना चाहोगे? चलो जिहड़ा तुसीं इह गल कही है मैं तुहाडा धन्नवाद करदा। सहज आउणा बहुत मुश्किल हुंदा है, जे साडे च तुसीं महसूस कीता तां तुहाडी मेहरबानी। मैं कोशिश इह करदा हुंना बई जिहड़े भी लोग असीं बैठ के विचारां करदे आं अपने मौजूदा इतिहास दीआं पुराने इतिहास नाल जोड़ के, उहदे विच इह होवे कि साडे आउण वालीआं नसलां नूं अज दीआं नसलां नूं इह समझ आवे बई असीं हाँ कौण ते असीं किस लई की कम करदे आं, जे इत्थे आए हाँ तां क्यों आए हाँ, जे पंजाब च असी मोर्चा लाया बरगाड़ी तां क्यों लाया। ये सारिया गल्लां दे विच ही सी अज भी अज दा दिन भी अज असी भाई बेअंत सिंह जी जिहड़े शहीद ने साडी कौम दे, जिन्हां ने भाई सतवंत सिंह जी नाल मिल के भाई केस जी नाल मिल के उस वक्त दी हुकमरान जिन्हें अकाल तख्त साहब दे उत्ते हिया कीता कि उन्हूं ढाउण दा उन्हूं बेअदबी करन दा, उहदा एक किस्म दा आपां समझण समझाउण लई कहांगे कि बदला लिया, ते उह रवायत जारी रखी जिहड़ी असी कदे मस्से रंगड़ दे नाल कीता सी, जो असी कदे अब्दाली नाल कीता सी, जो असी होरां नाल कीता सी जिन्हां ने गुरु घर दे सिधांत नूं उलटाउण दी कोशिश कीती सी, उही गल असी अज दी हुकमरान बीबी इंदरा नूं सोध के जिहड़ा सी उहनूं असी उहनां दी मतलब याद नूं ताज़ा करन दे लई सिजदा करन दे लई अज असी रकाबगंज साहब आए सी और लगातार 27 साल तो आ रहे हां। ते अज थोड़ा जा गुरद्वारा प्रबंधक कमेटी ने सानू लग्या एक साजिश करके साड़ी अंदर दरबार साहब रकाबगंज साहब दे विच कुछ बेइज्जती करन दी कोशिश कीती है। इन्हां नूं मैं समझाना चाहुंना आप जी दे माध्यम राही बेइज्जती प्रोफेसर मिंदरपाल सिंह दी कश्मीरी जी दी या सिमरजीत सिंह मान दी नहीं होएगी, मां बेइज्जती उन्हां लोकां दी होएगी जिहड़े सिख कौम दा इतिहास उलटाउणा चाहुंदे ने। उन्हां ने कुछ बीबियां नूं जिन्हां दा सरूप भी सिखी नहीं सी, जिहड़ियां कि मर्यादा के मुताबिक कुछ जिमें वाल रंगने या जरा मनाही अकाल तख्त साहब की भरवट्टे बनाने केसा की बेअदबी करनी, इतों तक जिन्हें बीबिया से उन्होंने रकाबगंज साहब वर्गे इतिहासक गुरद्वारा साहब के स्टेज पर बिठा के उन्हों तो कीर्तन करवाया जा रहा है, तो चलो वो एक गलत गलत दूजी है कि उन्होंने बीबिया ने साड़ी बेनती भी नहीं प्रवान की कि 2 मिनट होर खड़ जाओ तो तुम अरदास तो बाद सू महाराज का हुक्मनामा भाई साहब तो सुन लैण दो। हुण यह चंगा नहीं लगता कि असी अरदास भी आप करिए, असी तंग होके की कि साड़ी अरदास इतों के भाई भाई जी करते नहीं सी कमेटी के हुक्म से, पर अरदास तो हुणे हजे होके हटी सी, हुक्मनामा भी होया सी, तुसी वापस आए और दोबारा अरदास करन लगे। असी तो जिहड़ी रवायत है
ਚਾਹੇ ਅਸੀਂ 15 ਮਿੰਟ ਪਹਿਲਾਂ ਆ ਜਾਂਦੇ ਜਾਂ 15 ਮਿੰਟ ਲੇਟ ਆਉਂਦੇ ਸਾਡੇ ਸਾਹਮਣੇ ਨਾਮ ਹੀ ਹੋਈ ਹੁੰਦੀ ਤੁਹਾਡੀ ਗੱਲ ਬਿਲਕੁਲ ਠੀਕ ਹੈ ਅਸੀਂ ਤਾਂ ਜਿਹੜਾ ਬਾਹਰ ਸਮਾਗਮ ਕਰਕੇ ਅੰਦਰ ਮਹਾਰਾਜ ਨੂੰ ਅਰਦਾਸ ਕਰਦੇ ਹਾਂ ਹਰ ਸਾਲ ਉਹ ਰਵਾਇਤ ਨੂੰ ਕਾਇਮ ਰੱਖਦੇ ਹੋਏ ਉਹਨਾਂ ਨੂੰ ਬੇਨਤੀ ਕੀਤੀ ਸੀ ਅਰਦਾਸ ਤਾਂ ਅਸੀਂ ਕਰ ਲਈ ਪਰ ਜਿਹੜੀ ਗੁਰਮਰਿਆਦਾ ਦੇ ਮੁਤਾਬਕ ਉਸ ਤੋਂ ਬਾਅਦ ਮਹਾਰਾਜ ਦਾ ਹੁਕਮ ਲੈਣਾ ਹੁੰਦਾ ਭਾਈ ਸਾਹਿਬ ਤਿਆਰ ਸੀ ਉਹ ਬਹਾਨੇ ਕਰ ਰਹੇ ਸੀ ਬੀਬੀਆਂ ਨੂੰ ਚੁੱਪ ਕਰਦੀਆਂ ਹੁਣ ਭਾਈ ਸਾਹਿਬ ਤਾਂ ਪੱਕੇ ਇੰਪਲਾਈ ਨੇ ਉਹ ਹੀ ਬੀਬੀਆਂ ਨੂੰ ਕਹਿ ਸਕਦੇ ਸੀ ਬੀਬੀ ਜੀ 2 ਮਿੰਟ ਅਸ਼ਟਪਦੀ ਪੂਰੀ ਕਰ ਲਓ ਤੇ ਤੁਸੀਂ ਰੁਕ ਜਾਓ ਅਗਲੇ ਇੱਥੇ ਕਿਹੜਾ ਅਖੰਡ ਪਾਠ ਰੱਖਿਆ ਸੀ ਵੀ ਉਹ ਵਿੱਚ ਮਤਲਬ ਕਿ ਰੁਕ ਨਹੀਂ ਸਕਦੇ ਅਸੀਂ ਤੇ ਉਹ ਜਿਹੜਾ ਉਹਨਾਂ ਨੇ ਕੀਤਾ ਅਸੀਂ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਸਾਰੀ ਦੁਨੀਆ ਦੀ ਸੰਗਤ ਜਿਹੜੀ ਹੈ ਉਹ ਦਿੱਲੀ ਕਮੇਟੀ ਨੂੰ ਇਸ ਗੱਲ ਤੇ ਖਿੱਚੇ ਸਿੱਖ ਰਵਾਇਤਾਂ ਮੁਤਾਬਕ ਕਿ ਜੇਕਰ ਇੱਕ ਪਾਰਟੀ ਆਪਣੇ ਕੌਮ ਨੂੰ ਜੀਵਤ ਰੱਖਣਾ ਚਾਹੁੰਦੀ ਹੈ ਤੁਸੀਂ ਉਹਨੂੰ ਵੀ ਚੁੱਪ ਕਿਉਂ ਕਰਾਉਣਾ ਚਾਹੁੰਦੇ ਹੋ ਪਰ ਪਿਛਲੇ ਸਰ ਪ੍ਰੋਫੈਸਰ ਸਾਹਿਬ ਮਾਹੌਲ ਵੱਖਰਾ ਸੀਗਾ ਪਿਛਲੇ ਸਾਲ ਦਿੱਲੀ ਕਮੇਟੀ ਦੇ ਉਸ ਸਮੇਂ ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਆਪ ਆਏ ਸੀਗੇ ਸਟੇਜ 'ਤੇ ਉਹਨਾਂ ਦੇ ਹੋਰ ਆ ਕੇ ਜਿਹੜਾ ਹੈਗਾ ਉੱਥੇ ਆ ਕੇ ਵੀ ਸੀਗੇ ਮਾਨ ਸਾਹਿਬ ਨੂੰ ਵੀ ਮਿਲੇ ਸੀਗੇ ਪਿਛਲੇ ਵਾਰੀ ਮਾਹੌਲ ਹੋਰ ਸੀਗਾ ਅੱਜ ਮਾਹੌਲ ਹੋਰ ਹੋ ਗਿਆ ਇਸ ਤਰ੍ਹਾਂ ਹੋ ਜਾਂਦਾ ਸਰਦਾਰ ਗੁਰਪ੍ਰੀਤ ਸਿੰਘ ਜੀ ਕਿ ਮਾਹੌਲ ਕਦੇ ਕਦੇ ਬਦਲਿਆ ਲੱਗਦਾ ਹੁਣ ਸਿਰਸਾ ਸਾਹਿਬ ਨੂੰ ਜਾਂ ਤਾਂ 31 ਤਰੀਕ ਭੁੱਲ ਗਈ ਇਹ ਵੀ ਮਾੜੀ ਗੱਲ ਹੈ ਤੇ ਜੇ ਉਹ ਅੱਜ ਵੀ ਆ ਜਾਂਦੇ ਤੇ ਇਹ ਨਾ ਹੁੰਦਾ ਤਾਂ ਅਸੀਂ ਤਾਂ ਜੇ ਪਿਛਲੇ ਸਾਲ ਧੰਨਵਾਦ ਕਰਕੇ ਗਏ ਹਾਂ ਇਸ ਸਾਲ ਵੀ ਧੰਨਵਾਦ ਕਰਕੇ ਜਾਂਦੇ ਅਸੀਂ ਤਾਂ ਚਾਹੁੰਦੇ ਹਾਂ ਵੀ ਜੋ ਗੁਰੂ ਨੇ ਸਾਨੂੰ ਸਿਖਾਇਆ ਜਿੰਨੀ ਦੇਰ ਜਿਹੜਾ ਵੀ ਸਿੱਖ ਅਸੂਲਾਂ ਤੇ ਚੱਲਦਾ ਉਹ ਚਾਹੇ ਗੁਰੂ ਸਾਹਿਬ ਦਾ ਨਿਕਟਵਰਤੀ ਹੋਵੇ ਚਾਹੇ ਉਹ ਦੂਰ ਦਾ ਹੋਵੇ ਉਹ ਚੀਜ਼ ਮਾਇਨਾ ਨਹੀਂ ਰੱਖਦੀ ਜਿਹੜੇ ਅਨੰਦਪੁਰ ਸਾਹਿਬ ਤੋਂ ਵਿਦਾਵਾ ਲਿਖ ਕੇ ਦੇ ਗਏ ਸੀ 4 ਮਿੰਟ ਪਹਿਲਾਂ ਉਹ ਗੁਰੂ ਸਾਹਿਬ ਦੇ ਨਿਕਟਵਰਤੀ ਸੀ 4 ਮਿੰਟ ਬਾਅਦ ਜਦੋਂ ਉਹਨਾਂ ਨੇ ਮਰਿਆਦਾ ਛੱਡਤੀ ਤਾਂ ਗੁਰੂ ਸਾਹਿਬ ਨੇ ਕਿਹਾ ਵੀ ਮੈਂ ਤੁਹਾਡਾ ਸਿੱਖ ਨਹੀਂ ਤੁਸੀਂ ਮੈਂ ਤੁਹਾਡਾ ਗੁਰੂ ਨਹੀਂ ਤੁਸੀਂ ਸਾਡੇ ਸਿੱਖ ਨਹੀਂ ਤੇ ਜਦੋਂ ਦੁਬਾਰਾ ਉਹ ਭਾਈ ਮਾਨ ਸਿੰਘ ਜੀ ਦੇ ਕਮਾਂਡ ਹੇਠਾਂ ਖਿਦਰਾਣੇ ਦੀ ਢਾਬ 'ਤੇ ਮੁਕਤਸਰ ਸਾਹਿਬ ਜਾ ਕੇ ਆਪਣੀ ਗਲਤੀ ਨੂੰ ਮਹਿਸੂਸ ਕਰਦਿਆਂ ਹੋਇਆਂ ਸ਼ਹੀਦ ਹੋ ਗਏ ਗੁਰੂ ਸਾਹਿਬ ਦੇ ਨਾਲ ਵੀ ਸਾਡੇ ਤੋਂ ਗਲਤੀ ਹੋ ਗਈ ਸੀ ਬੇਦਾਵਤ ਦੀ ਸੋ ਜਿਹੜਾ ਵਿਚਕਾਰਲਾ ਟਾਈਮ ਸੀ ਨਾ ਉਨੀ ਦੇਰ ਅਸੀਂ ਉਹਨਾਂ ਨੂੰ ਸਿੱਖ ਨਹੀਂ ਮੰਨ ਸਕਦੇ ਚਾਹੇ ਉਹ 2 ਮਿੰਟ ਹੈ ਸੋ ਇਹ ਸਿਰਸਾ ਸਾਹਿਬ ਨੂੰ ਵੀ ਅਤੇ ਉਹਨਾਂ ਰਾਹੀਂ ਹੋਰਾਂ ਨੂੰ ਵੀ ਆਪ ਜੀ ਦੇ ਮਾਧਿਅਮ ਰਾਹੀਂ ਸਾਰੀ ਦੁਨੀਆ ਦੀ ਸਿੱਖ ਸੰਗਤ ਨੂੰ ਕਹਾਂਗੇ ਜਿਹੜੇ ਗੁਰਦੁਆਰਾ ਸਾਹਿਬ ਨੇ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ ਇਹ ਕੇਵਲ ਅਤੇ ਕੇਵਲ ਗੁਰਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਅਤੇ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਹੁੰਦੀਆਂ ਨੇ ਐਸਾ 31 ਤਰੀਕ ਨੂੰ ਪ੍ਰੋਗਰਾਮ ਉਲੀਕਿਆ ਕਰਨ ਕਿ ਉਸ ਤੋਂ ਪਹਿਲਾਂ ਜਿਹੜਾ 1 ਘੰਟਾ ਜਦੋਂ ਆਪ ਆ ਸਕਣ ਵਿੱਚ ਸ਼ਾਮਿਲ ਹੋਣ ਇਸ ਸਮਾਗਮ ਦੇ ਅਸੀਂ ਤਾਂ ਅੰਦਰ ਕਰਦੇ ਹਾਂ ਪਰਿਸਰ ਦੇ ਵਿੱਚ ਕਰਦੇ ਹਾਂ ਕੋਈ ਸੜਕ 'ਤੇ ਬੈਠ ਕੇ ਨਹੀਂ ਕਰਦੇ ਅਤੇ ਜਾਂ ਤਾਂ ਫਿਰ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਆਪੇ ਸਿੱਖ ਸੰਗਤ ਜੋ ਚਾਹੇਗੀ ਉਹ ਇਹਨਾਂ ਨਾਲ ਕਰ ਲਈ ਅਸੀਂ ਥੋੜ੍ਹੀ ਕਰਾਂਗੇ ਅਤੇ ਥੋੜ੍ਹਾ 37 ਸਾਲ ਹੋ ਗਏ ਆ ਇਨਸਾਫ ਜਿਹੜਾ ਹੈਗਾ ਹਜੇ ਤੱਕ 84 ਦੇ ਕਿਉਂਕਿ ਅੱਜ ਤੋਂ ਜਿਹੜਾ ਹੈਗਾ 3 ਦਿਨ ਤੱਕ ਅਗਲੇ 3 ਦਿਨ ਤੱਕ ਕਤਲੇਆਮ ਦਿੱਲੀ ਦੀ ਸੜਕਾਂ 'ਤੇ ਹੁੰਦਾ ਰਿਹਾ ਸੀਗਾ ਅਤੇ ਕੀ ਲੱਗਦਾ ਹਜੇ ਤੱਕ ਉਹਦਾ ਇਨਸਾਫ ਚੱਜ ਨਾਲ ਨਹੀਂ ਹੋ ਸਕਿਆ ਸਗੋਂ 2021 ਦੇ ਵਿੱਚ ਫਿਰ ਦਿੱਲੀ ਵਰਗੇ ਸ਼ਹਿਰ 'ਚ ਦੁਬਾਰਾ ਦੰਗੇ ਹੋ ਗਏ ਜਦਕਿ ਸੋਚਿਆ ਨਹੀਂ ਸੀਗਾ ਕਿ ਸ਼ਾਇਦ ਸਰਕਾਰਾਂ ਕਹਿੰਦੀਆਂ ਸੀ 84 ਦੁਬਾਰਾ ਨਹੀਂ ਹੋਏਗੀ ਪਰ ਕਿਸੇ ਨਾ ਕਿਸੇ ਤਰੀਕੇ ਦੇ ਦੰਗੇ 2000 ਮਤਲਬ 20 ਸਦੀ ਦੇ ਵਿੱਚ ਵੀ 21 ਸਦੀ 'ਚ ਵੀ ਹੋ ਗਏ ਜਦੋਂ ਤੁਸੀਂ ਇੱਕ ਚੀਜ਼ ਦਾ ਇਨਸਾਫ ਨਹੀਂ ਦਿਓਗੇ ਨਾ ਦੂਜੀ ਚੀਜ਼ ਵਾਪਰੇਗੀ ਆਪਾਂ ਕੌਮ ਨੂੰ ਇਹ ਸੋਚਣਾ ਪਏਗਾ ਸਰਕਾਰਾਂ ਤਾਂ ਇੱਕ ਫੈਸਲਾ ਕਰ ਚੁੱਕੀਆਂ ਨੇ ਦੇ ਆਰ ਵਿਦ ਇੰਡੀਅਨ ਸਟੇਟ ਉਹ ਭਾਰਤੀ ਹਕੂਮਤ ਦੇ ਨਾਲ ਚੱਲਦੇ ਨੇ ਲੋਕ ਕਾਂਗਰਸ BJP ਆਪ ਅਤੇ ਕਾਮਰੇਡ ਇੰਡੀਆ ਦੇ ਇਹ ਸਾਰੇ ਇੰਡੀਅਨ ਸਟੇਟ ਦੇ ਨਾਲ ਚੱਲਦੇ ਨੇ ਇੰਡੀਅਨ ਸਟੇਟ ਚੰਗਾ ਕਰੇ ਮਾੜਾ ਕਹੇ ਇਹ ਸਿਰ ਝੁਕਾ ਦਿੰਦੇ ਨੇ ਇਹ ਬਹੁਤ ਵਾਰ ਦੇਖਿਆ ਇਹ 84 ਚ ਵੀ ਦੇਖਿਆ ਇਹ ਦਰਬਾਰ ਸਾਹਿਬ ਤੇ ਹਮਲੇ ਚ ਵੀ ਦੇਖਿਆ ਕਿ ਇਹ ਸਾਰੀਆਂ ਧਿਰਾਂ ਉਸ ਵਕਤ ਜਾਂ ਤਾਂ ਉਹ ਕਾਂਗਰਸ ਦੇ ਨਾਲ ਚੱਲੀਆਂ ਜਾਂ ਚੁੱਪ ਕਰ ਗਈਆਂ ਉਹ ਇਸੇ ਕਰਕੇ ਅਗਲੀਆਂ ਘਟਨਾਵਾਂ ਵਾਪਰਦੀਆਂ ਨੇ ਕਿਉਂਕਿ ਉਹਨਾਂ ਸਾਰਿਆਂ ਨੇ ਇੰਡੀਅਨ ਸਟੇਟ ਦਾ ਮਾੜਾ ਚੰਗਾ ਮਿਨੋਰਟੀਜ਼ ਨੂੰ ਖਾਸ ਕਰ ਸਿੱਖਾਂ ਅਤੇ ਮੁਸਲਮਾਨਾਂ ਨੂੰ ਖਤਮ ਕਰਨ ਲਈ ਇਹੋ ਜਿਹੇ ਹੱਥਕੰਡੇ ਅਪਣਾਏ ਹੁੰਦੇ ਨੇ ਜਿਹੜੇ ਅੱਜ ਵੀ ਦੇਖਣ ਨੂੰ ਮਿਲੇ ਨੇ ਜਿਹੜੇ 37 ਸਾਲ ਤੋਂ ਜਾਂ 75 ਸਾਲ ਤੋਂ ਦੇਖਣ ਨੂੰ ਮਿਲੇ ਨੇ ਅੱਡ ਅੱਡ ਰੂਪਾਂ ਦੇ ਵਿੱਚ ਸੋ ਇਹਦੇ ਵਿੱਚ ਮੈਨੂੰ ਕੋਈ ਹੈਰਾਨਗੀ ਨਹੀਂ ਹੁੰਦੀ ਜੇ ਅਸੀਂ ਆਪਣੇ ਬੱਚਿਆਂ ਨੂੰ ਦੱਸਦੇ ਹਾਂ ਕਿ ਇਜ਼ਰਾਈਲ ਨੂੰ ਇੱਕ ਦੇਸ਼ ਤੋਂ ਉੱਜਣ ਤੋਂ ਬਾਅਦ ਯਹੂਦੀਆਂ ਨੇ ਦੁਬਾਰਾ ਉਹ ਦੇਸ਼ 1700-1800 ਸਾਲ ਦੇ ਬਾਅਦ ਕੀਤਾ 1800 ਸਾਲ ਦੇ ਵਿੱਚ ਉਹਨਾਂ ਦੀਆਂ ਕਿੰਨੀਆਂ ਹੀ ਨਸਲਾਂ ਜਿਹੜੀਆਂ ਨੇ ਇਹ ਇਨਸਾਫ ਮੰਗਦੀਆਂ ਰਹੀਆਂ ਹੋਣਗੀਆਂ ਅੱਜ ਇਜ਼ਰਾਈਲ ਬਣਿਆ ਹੋਇਆ ਸੋ ਸਾਨੂੰ ਦੁਨੀਆ ਵਿੱਚ ਆਜ਼ਾਦੀ ਪਸੰਦ ਅਤੇ ਮਨੁੱਖੀ ਅਧਿਕਾਰਾਂ ਨੂੰ ਪਸੰਦ ਕਰਨ ਵਾਲੀਆਂ ਕੌਮਾਂ ਦਾ ਇਤਿਹਾਸ ਪੜ੍ਹਨਾ ਪਏਗਾ ਜਦੋਂ ਅਸੀਂ ਪੜ੍ਹਾਂਗੇ ਤਾਂ ਆਹ ਜਿਹੜੀ 37 ਸਾਲ ਦੀ ਡੂਰੇਸ਼ਨ ਹੈ ਸਾਨੂੰ ਲੰਬੀ ਨਹੀਂ ਲੱਗੇਗੀ ਸਾਨੂੰ ਸੁਧਾਰਨ ਲੱਗੇਗੀ ਠੀਕ ਹੈ ਬਹੁਤ ਬਹੁਤ ਧੰਨਵਾਦ ਕਰਦੇ ਪ੍ਰੋਫੈਸਰ ਸਾਹਿਬ ਨਾਲ ਮੌਜੂਦ ਸੀਗੇ ਔਰ ਉਹਨਾਂ ਨੇ ਆਪਣੀ ਕੀਮਤੀ ਵਿਚਾਰਾਂ ਸਾਂਝੀਆਂ ਕੀਤੀਆਂ ਇਸੇ ਤਰੀਕੇ ਤੁਹਾਨੂੰ ਜੋੜਦੇ ਰਹਾਂਗੇ ਤੁਸੀਂ ਦੇਖ ਰਹੇ ਹੋ ਅਕਾਲ ਚੈਨਲ